दोस्तों गिल नीली रवि डेयरी फार्मिंग 47 विच तुहाडा बहुत बहुत स्वागत आ। अज दी जिहड़ी वीडियो बनाउण लगे हाँ ये भी एक बहुत खास ते शानदार वीडियो बनाउण लगे हाँ नीली रवि ते, जिहदे विच एक वड्डा बुल आ ते इहदी जिहड़ी झोटे की भैण आ उह भी इस टाइम एक सोई हुई आ अपने कोल ते गां इहदे जिहड़े बच्चे आ उह भी तैयार आ ते नाल ही सारी डिटेल ते जिन्ने जानवर वह भी तुहानू दिखा दिंदे आ ते अंकल जी हुणां नाल करांगे गल्लबात ते मिलदे आ ते कल्ले कल्ले जानवर बारे डिटेल लैके पुछदे आ ते खड़े ने अंकल जी। सति श्री अकाल अंकल जी। सति श्री अकाल जी। होर की हाल है जी? बहुत वधिया जी। पहली गल तां तुहाडा बहुत बहुत धन्नवाद आ। ठीक है जी, जिहड़ा इन्नी खेचल करके साडे छोटे जे फार्म ते आए जे तुसीं। नहीं नहीं जी, चलो बहुत धन्नवाद, जिहड़े वेखण वाले वीडियो उहनां दा वी बहुत बहुत धन्नवाद। अंकल जी झोटा जिहड़ा अपने को किहड़ी लाइन दा, माड़ा उच्ची बोलियो। ये नीली रावी जी, प्योर नीली रावी। ठीक है जी, ये एक तो कुछ कु मैं तुम्हें सवाल भी पूछने तो ये किहड़े झोटे का बच्चा ये जिदा अपने को तरीके आया जी? ये जी साढ़े को जी लाइन है ना शुरू तो लैके पाकिस्तान तो ही तुरी आँदी है जी। ठीक है जी, तो ये जेड़ा सुनवाली बस्ती है ना। हाँ जी, ये उस लाइन चो आया है। ठीक है, उन्होंने लाइन उन्होंने लाइन चो को गुजर इतने मईया लैके आते। अच्छा जी, तो बागी उनका ना है ते अपने नाल चंगा प्यार सी हुंदा। अच्छा जी, पट्ठा दत्था धूड़ी वगैरह लै जांदे सी। अच्छा जी, ते उह फिर असीं माली उहनां दे तों मैं बनवाई सी, मैं बहुत चंगी मैं सी। अच्छा जी, ते इह उहदे च अगां फिर बच्चा आ गया। बच्चा आ गया जी। ओह मैं ਉਹਦੇ ਮੈਂ ਥੱਲੇ ਅੰਕਲ ਜੀ ਕੋਈ ਦੁੱਧ ਬਾਰੇ ਜਾਣਕਾਰੀ ਦਿਓ, ਕਿੰਨਾ ਕੁ ਦੁੱਧ ਸੀ ਉਹਦੇ ਥੱਲੇ? ਦੁੱਧ ਉਹਦੇ ਥੱਲੇ ਹੈਗਾ ਸੀ, ਆਮ ਜਿਵੇਂ ਆਪਣੀ ਸੇਵਾ ਹੁੰਦੀ ਹੈ ਇਹ ਜਾਣੀ 18 ਕੁ ਲੀਟਰ ਦੇ ਕਰੀਬ ਹੈਗਾ ਸੀ ਉਹਦੇ ਥੱਲੇ ਦੁੱਧ। ਠੀਕ ਹੈ ਜੀ, 18 ਕੁ ਲੀਟਰ ਦੇ। ਹਾਂ, ਤੇ ਇਹਦੇ ਝੋਟੇ ਨੂੰ ਕੋਈ ਅਜੇ ਤਾਈਂ ਆਪਾਂ ਮੇਲੇ ਦੇ ਵਿੱਚ ਤਾਂ ਨਹੀਂ ਪਾਰਟਿਸਪੇਟ ਕੀਤਾ? ਨਹੀਂ ਜੀ, ਮੇਲੇ 'ਚ ਨਹੀਂ ਕੀਤਾ। ਤੇ ਆਉਣ ਵਾਲੇ ਟਾਈਮ ਦੇ ਵਿੱਚ ਲੈ ਕੇ ਜਾਊਂਗੇ ਜੇ ਮੈਂ ਕਰਾਂ ਸਿਫਾਰਿਸ਼ ਦੇ? जे तो कुछ सही हो, क्यों अज कल धोखे बड़े ने ते बहुत लोग करी कुछ जाते हैं रल जाते हैं वे जो सीनियर भी। अच्छा जी, वो इस करके असी इन चीज़ों तो ना फिर नहीं असी मन दुखी होंगे। मन दुखी होंगे कि उदो घर ही चंगा भी एक सबर तो होंगे। हाँ जी, ये तो है जी। तो अगर जी पिंड अपना बैरक चक हराज बैरक चक हराज बैरक जोड़ा ये फिरोजपुर जिले का ही है भी? हाँ जी, फिरोजपुर जिले का पिंड है जी ये। तो तुहानू डंगर जिहड़ा माल आ सारा दिखा दिंदे आ। अंकल जी एक ना मैं पुछना सी तुहानू, ये संगल कदों लाउणे आ पैरां नूं? ये शुरू तो लैके साडा ना भी पैरां नूं एक तां सिंग सुंग नहीं पाउंदियां। अच्छा जी। हाँ, तो ये शुरू तो लैके बजुर्गों तो लैके ही एक अंकल जी मैं ना कोई बंदा मिलिया सी सियाणा। हाँ जी, ओहदी उम्र वाहवा सी ते मैं उहनां नाल सवाल पुछिया, मैं कहा भी तुसीं पैरां नूं संगल कदों लाउणे आ? उहनां दा सवाल सी उह कहिंदे भी एक तां साडा ना डंगरां दे पैरां नूं हत्थ लगदा रहिंदा। पहली गल तो यह बहुत वड्डी मेन चीज़ तो यह है जो पैरों नूं। मैं भी उन्होंने सवाल किया पर कुछ वगू मैनू जानकारी सीगी इस बारे, तो इस करके मैं पूछना चाहुंदा। कई बंदे नहीं सवाल हुंदा क्योंकि जिहड़ा इह ना संगल आपां पैर नूं लाउणे ना इहदे नाल एक तो मेन गल इह आ वी आपणा जिहड़ा पशुआं दे पैरां नूं हत्थ लगदा रहिंदा ते आपां जाने कि फिर गां चंगे राह पैंदे आ भी किस्मत, मतलब कि आपां इहनां दा धन्नवाद ही करदे इक हिसाब दा जे आपां पैरां नूं हत्थ लाउणे आ, क्योंकि इह इक आपणा बिजनेस वी आ ते कमाई वी आ। दूजी ये गल है भी ये ना टेंशन खत्म हो जाती है भी जिम्मे हूँ बदे है ना ये हूँ पशु कोई सिंग नहीं पा सकता संगल दे विच। हाँ जी, कई बार कोई फाह दे दिंदा संगल सिंग चढ़ जाता जां कोई। मेरे ना इस तरह अंकल जी तुहानू दसदा एक ना तलवंडी जल्ले खां ते मंगे खां ते मेरे ते गां एक पिंड आउंदा लौंगी पिंड। हाँ जी, हुण अपने कमोल सिंघा दे जानवर उन्हां कोल बहुत चंगे तो चंगे रखे आ, किसे दिन उन्हां नाल गलबात करके पहुंचांगे उत्थे भी। हाँ जी हाँ जी, उन्हां दीआं ना दो मझां भेड़ पईआं अंकल जी आपस दे विच रात नूं। ओह संगल सीगे मशीनी दे, ना तां ओह अंकल संगल टुटे ते ना ही ओह वड्डे गए। वाह जी, ते ओह मुड़ के पशु नुकसाने गए ते इस चीज़ दा इह वी फायदा भी चलो। इह दोस्तों इह खास चीज़ आ, देखो झोटा किन्ना शांत आ, नहीं ते आ वेखी जे आपां जानवर ਕਿਵੇਂ ਜਾਂਦੇ ਭਜਦੇ ਭਜਾਉਂਦੇ ਵੇਖੀ ਆ ਤੁਸੀਂ ਕਈ ਮੇਰੀਆਂ ਵੀਡੀਓ ਦੇ ਵਿੱਚ। ਇਹ ਤਾਂ ਲੰਮਾ ਹੋ ਜਾਂਦਾ ਜੀ, ਤੇ ਬਾਪੂ ਜੀ ਦੇ ਨਾਲ ਖੜਾ, ਵੈਸੇ ਤਾਂ ਮੇਰੇ ਤੋਂ ਵੀ ਨਹੀਂ ਡਰਿਆ, ਮੈਂ ਵੀ ਕੋਲੇ ਖੜਾ ਤੇ ਬੱਚਾ ਉੱਪਰ ਦੇਖੋ ਬੈਠਾ, ਇਹਦਾ ਨਾਂ ਪੁੱਛਦੇ ਆ। ਕੀ ਹਾਲ ਆ ਜੀ? ਵਧੀਆ। ਤੇ ਨਾਂ ਕੀ ਤੇਰਾ? ਦਿਲਕੀਰਤ ਸਿੰਘ। ਦਲ ਕੀਰਤ ਸਿੰਘ। ਕੀਰਤ ਸਿੰਘ, ਹੋਰ ਫਿਰ ਪਰਿਵਾਰ ਠੀਕ ਹੈ ਸਾਰਾ? ਤੇ ਸਕੂਲੇ ਸਕਾਲੇ ਜਾਂਦੇ ਆਪਾਂ ਕਿ ਨਹੀਂ? ਕਿਨਵੀਂ ਚ? ਲੈਵਲ 3 ਲੀਲੀ। ਅੱਛਾ ਠੀਕ ਆ, ਓਕੇ। ਤੇ ਥੱਲੇ ਆ ਜਾ ਹੁਣ ਇੱਕ ਮਾਰ ਛਾਲ ਮਾੜੀ ਜੀ।
ਤੇ ਆ ਨਾਲ ਬਾਈ ਜੀ ਨਹੀਂ ਖੜੇ ਇਹਨਾਂ ਨਾਲ ਹੀ ਗੱਲਬਾਤ ਕਰਦੇ ਆ। ਹੋਰ ਬਾਈ ਜੀ ਕੀ ਹਾਲ ਹੈ ਜੀ? ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ। ਤੇ ਬਾਈ ਦਿਓ ਮਾੜਾ ਸੀ ਆ ਨੀਲੀ ਰਾਵੀ ਬਾਰੇ ਪਸ਼ੂ ਰੱਖੇ ਚੰਗੇ ਜੀ। ਨੀਲੀ ਰਾਵੀ ਦਾ ਵੀ ਬਜ਼ੁਰਗਾਂ ਨੂੰ ਬਹੁਤ ਫਾਦਰ ਸਾਹਿਬ ਨੂੰ ਸ਼ੁਰੂ ਤੋਂ ਲੈ ਕੇ ਹੀ ਸ਼ੌਂਕ ਆ। ਅੱਛਾ ਜੀ। ਤੇ ਹੁਣ ਤਾਂ ਥੋੜ੍ਹਾ ਜਿਹਾ ਵੀ ਲੇਬਰ ਦੀ ਪ੍ਰੋਬਲਮ ਕਰਕੇ ਵੀ ਪਸ਼ੂ ਘਟਾਏ ਆ, ਨਹੀਂ ਤਾਂ ਸਾਡੇ ਕੋਲ ਪਹਿਲਾਂ ਡੇਰੀ ਸੀ ਆਪਦੀ ਵੀ ਅਸੀਂ ਘਰ ਦਾ ਦੁੱਧ ਹੀ ਆ ਵੀ 60-70 ਮੱਝਾਂ ਸੀ ਆਪਣੀਆਂ ਘਰ ਦੀਆਂ। ਠੀਕ ਹੈ, ਯਾਨੀ ਚੰਗਾ ਪਸ਼ੂਆਂ ਦੇ ਨਾਲ ਸ਼ੁਰੂ ਤੋਂ ਲੈ ਕੇ। ਹਾਂਜੀ ਹਾਂਜੀ ਠੀਕ ਹੈ। ਅਤੇ ਅੰਕਲ ਜੀ ਇਹਨੂੰ ਆਪਾਂ ਖੋਲੀਏ ਜੀ, ਤੁਹਾਡੇ ਨੂੰ ਤੋਰੀਏ। ਖੋਲੋ ਜੀ ਇਹਨੂੰ, ਖੋਲ ਕੇ ਅਤੇ ਆਪਾਂ ਤੋਰ ਕੇ ਦਿਖਾ ਦਿੰਦੇ ਹਾਂ। ਦੋਸਤੋ ਮਾਲੀ ਜਿਹੜਾ ਬਹੁਤ ਚੰਗਾ ਸ਼ੌਕੀਨ ਆ, ਸਿੰਘ ਵੀ ਬਹੁਤ ਚੰਗਾ ਗੋਲ ਆ ਅਤੇ ਟੈਸਟੀਕਲ ਵਗੈਰਾ ਬਹੁਤ ਚੰਗੇ ਆ। ਜਿਹੜੀਆਂ ਇਹਦੀਆਂ ਝੋਟੀਆਂ ਉਹ ਵੀ ਕਮਾਲ ਨੇ, ਸੋਹਣਾ ਸਾਹਣਾ। ਮੋੜ ਲਓ ਅੰਕਲ ਜੀ, ਵੇਖਿਓ ਧਿਆਨ ਨਾਲ, ਧਿਆਨ ਨਾਲ ਮੋੜ ਲਿਓ ਜੀ, ਪਾਸ ਮੋੜ ਲਓ ਜੀ। ਰੋਕ ਲਓ ਇੱਕ ਮਿੰਟ, ਸਾਹਣ ਸੋਹਣਾ, ਅੱਖਾਂ ਉੱਖਾਂ ਬਹੁਤ ਚੰਗੀਆਂ ਸ਼ੌਕੀਨ ਆ। ਅਤੇ ਜਿਹੜਾ ਕੰਬਲ ਆ ਉਹ ਵੀ ਥੱਲੇ ਲੱਗਦਾ ਹੈਗਾ, ਚਾਰੇ ਪੈਰ ਚਿੱਟੇ ਆ, ਚੰਗਾ ਸ਼ੌਕੀਨ ਝੋਟਾ। ਜਾਣੀ ਕਿ ਵੀ ਆਉਣ ਵਾਲੇ ਟਾਈਮ ਦੇ ਵਿੱਚ ਇਹਨੂੰ ਆਪਾਂ ਅੱਗੇ ਲੈ ਕੇ ਆਵਾਂਗੇ ਅਤੇ ਜਿਹੜਾ ਟੈਸਟੀਕਲ ਵਗੈਰਾ ਬਹੁਤ ਚੰਗਾ ਇਹਦਾ, ਥੋੜ੍ਹਾ ਜਿਹਾ ਲਿਬੜਿਆ ਹੋਇਆ। ਚਲੋ ਕਿਸੇ ਦਿਨ ਫਿਰ ਕਿਤੇ ਤਾਲਮੇਲ ਹੋਇਆ ਅਤੇ ਆਪਾਂ ਇਹਦੀਆਂ ਫੋਟੋਆਂ ਕਲਿੱਕ ਕਰਕੇ ਇਹਦੀਆਂ ਕਰਾਂਗੇ ਵੈਰ। ਆਉਣ ਵਾਲੇ ਟਾਈਮ ਦੇ ਪਿੱਠ ਪੁੜਾ ਵੀ ਚੰਗਾ ਸੋਹਣਾ ਹੋਵੇਗਾ। ਅੰਕਲ ਜੀ ਜਿਹੜਾ ਕੱਟਾ ਨਾਲ ਬੱਚਾ ਇਹਦਾ, ਇਸੇ ਝੋਟੇ ਦਾ ਜੀ? ਬੱਚੇ ਆਪਦੇ ਤੇ ਲਈ ਆਉਂਦਾ ਕੋਈ? ਇਹਦੀਆਂ ਝੋਟੀਆਂ ਆਪਦੀਆਂ ਤੇ ਨਹੀਂ ਸੂਈਆਂ ਅਜੇ? ਝੋਟਾ ਵੀ ਵਰਤਣ ਨੂੰ ਲੈ ਗਿਆ ਸੀ ਭਰਾ ਆਪਣਾ, ਤੇ ਬੰਨ ਦਿਓ ਅੰਕਲ ਜੀ ਇਹਨੂੰ। ਤੇ ਆ ਇਹਦੀ ਭੈਣ ਹੈ ਜੀ? ਇਹ ਭੈਣ ਹੈ ਜੀ। ਅੱਛਾ ਜੀ, ਇਹ ਸੂਈ ਹੋਈ ਹੈ ਜੀ? ਇਹ ਟੋਕੜ ਹੈ ਜੀ, ਤੇ ਹੁਣ ਵੀ ਇਹ ਸਾਰੇ 11 ਕੁ ਲੀਟਰ ਦੁੱਧ ਦੇ। ਅੱਛਾ ਜੀ, ਇਹ ਟੋਕੜ ਹੈ ਜੀ? ਪਹਿਲਾ ਸੂਆ ਸੂਈ ਆ। ਇਸ ਟਾਈਮ ਇਹ ਟੋਕੜ ਗਾਂ ਬਣੀ ਨਹੀਂ ਜੀ? ਨਹੀਂ ਬਣੀ। ਬਣ ਗਈ? ਕਿੰਨੇ ਟਾਈਮ ਦੀ ਬਣ ਗਈ? ਇਹਨੂੰ 5-6 ਮਹੀਨੇ ਹੋ ਗਏ ਬਣੀ। 6 ਮਹੀਨੇ ਹੋ ਗਏ ਜੀ। ਤੇ ਪੀਕ ਲੈ। ਅੱਛਾ ਜੀ, ਇਹਦਾ ਪੀਕ ਲੈਵਲ 15 ਸੀਗਾ ਜੀ? ਹਾਂਜੀ 15, ਪਹਿਲੇ ਸੂਏ 15 ਜੀ। ਅੱਛਾ, ਪਹਿਲੇ ਸੂਏ ਦਾ ਇਹਦਾ 15 ਕਿਲੋ ਦੁੱਧ ਆ ਜੀ। ਇਹ ਇਸ ਝੋਟੇ ਦੀ ਭੈਣ? ਇਹ ਭੈਣ ਹੈ ਜੀ। ਅੱਛਾ ਜੀ, ਤੇ ਗਾਂ ਇਹ ਗੱਭਣ ਕਿਹੜੇ ਝੋਟੇ ਤੋਂ ਸੀਗੀ? ਅੱਖਾਂ ਉੱਖਾਂ ਬਹੁਤ ਸੋਹਣੀਆਂ ਵਾ, ਚਾਰੇ ਪੈਰ ਇਹਦੇ ਜਿਹੜੇ ਚਿੱਟੇ ਆ। ਅਤੇ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੀ ਇਹਦੀ ਲਾਈਵ ਮਿਲਕਿੰਗ ਇਹਦੀ ਵੀ ਕਰਾਂਗੇ, ਜਿੰਨਾ ਦੁੱਧ ਹੋਇਆ ਦਿਖਾਵਾਂਗੇ। ਅਤੇ ਐਂ ਝੋਟੇ ਚੰਗੇ ਚੰਗੇ ਲੱਭਾਂਗੇ। ਅਤੇ ਨੀਲੀ ਰਾਵੀ ਠੰਡੀ ਬੜੀ ਆ, ਵੇਖੋ ਤੁਸੀਂ ਬਾਹਰੋਂ ਆਏ ਜੇ ਅਤੇ ਤੁਸੀਂ ਕੋਲ ਲੱਗੇ ਫਿਰਦੇ ਜੇ, ਕੋਈ ਨਹੀਂ ਤਾਂ ਹਿਲਦੇ ਹੀ ਨਹੀਂ ਪਏ, ਖੁਰੀਆਂ ਟੱਪ ਜਾਂਦੇ ਆ। ਇਹਨਾਂ ਨੂੰ ਕੋਈ ਵਿਚਾਰ ਹੀ ਨਹੀਂ ਹੈਗੀ ਵੀ ਜਿਵੇਂ ਮਰਜ਼ੀ ਆ, ਵੇਖੋ ਤੁਸੀਂ ਹੱਥ ਲਾਈ ਜੋ ਤਾਂ ਕੋਈ ਵਿਚਾਰ। ਅਤੇ ਅੱਗੇ ਜਿਹੜੀ ਨਾਲ ਇਹਦੇ ਜਿਹੜੀ ਝੋਟੀ ਆ, ਇਹ ਵੀ ਇਸੇ ਮਾਲੀ ਦੀ ਜੀ? ਅੱਛਾ, ਦੋਵੇਂ ਇਸੇ ਦੀਆਂ? ਹਾਂ ਠੀਕ ਹੈ ਜੀ। ਥਣ ਇਹਨਾਂ ਦੇ ਚਿੱਟੇ, ਇੱਕ ਇੱਕ ਥਣ ਚਿੱਟਾ ਇਹਨਾਂ ਦਾ। ਠੀਕ ਹੈ ਜੀ। ਭਾਨੇ ਦੇ ਡੱਬ ਜਿਵੇਂ ਪਾਕਿਸਤਾਨ ਦੇ ਵਿੱਚ ਮਰ ਜਾਂਦੇ। ਠੀਕ ਹੈ ਜੀ। ਅਤੇ ਇਹ ਅੰਕਲ ਜੀ ਬਣੀ ਤਾਂ ਨਹੀਂ? ਨਹੀਂ, ਇਹ ਨਹੀਂ ਬਣੀ ਜੀ। ਆਰਡਰ ਜਿਹੜਾ ਇਹਦਾ ਵੀ ਬਹੁਤ ਸੋਹਣਾ ਆ। ਥਾਣ ਜਿਹੜੇ ਆ, ਇੱਕ ਥਣ ਵਾਕਈ ਜਿਵੇਂ ਡੱਬ 'ਚ ਆਉਂਦਾ ਹੈ ਨਾ, ਇਹਦੇ ਥਾਣ ਦੇਖੋ ਕਿੱਦਾਂ ਵਧੀਆ। ਜਦੋਂ ਟਾਈਮ 'ਤੇ ਝੋਟੀਆਂ ਸੋਣਗੀਆਂ ਨਾ, ਬਹੁਤ ਸੋਹਣਾ ਆਰਡਰ ਬਣਾਉਣਗੀਆਂ। ਤੁਸੀਂ ਹੱਥ ਲਾਈ ਜਾਂਦੇ ਜੀ ਮਜ਼ਾਕ? ਇਹਦੇ ਆਮ ਤਾਂ ਡੰਗਾ ਨੇੜੇ ਨਹੀਂ ਆਉਣ ਦਿੰਦੇ ਕਿਸੇ ਨੂੰ। ਅਤੇ ਤੁਸੀਂ ਕਮੈਂਟ ਕਰਕੇ ਦੱਸਿਓ ਭਰਾ ਕਿੱਦਾਂ ਦੇ ਲੱਗੇ ਸਾਰੇ ਪਸ਼ੂ। ਅਤੇ ਹੋਰ ਤੁਹਾਨੂੰ ਜਾਨਵਰ ਜਿਹੜੇ ਨਾਲ ਪਿੱਛੇ ਪਰਲੇ ਪੰਨੇ ਵੱਜੇ ਉਹ ਵੀ ਦਿਖਾ ਦਿੰਦੇ ਹਾਂ। ਅਤੇ ਆਹ ਜਿਹੜਾ ਇਹਦਾ ਬੱਚਾ ਝੋਟੇ ਦਾ, ਇਹ ਵੀ ਤੁਹਾਨੂੰ ਦਿਖਾ ਦਿੰਦੇ ਹਾਂ ਆਪਾਂ। ਠੀਕ ਹੈ ਜੀ। ਅਤੇ ਅੰਕਲ ਜੀ ਉੱਧਰ ਆਇਓ।
ਮਾਫਰ ਖੁੱਲਾ ਰਹਿੰਦਾ ਅੰਕਲ ਜੀ ਹੈ ਖੁੱਲਾ ਆ ਪੂਲ ਬਣਾਇਆ ਇਧਰ ਵਿੱਚ ਇਹਨਾਂ ਅੱਛਾ ਜੀ ਉਹ ਬਾਅਦ ਚ ਛੱਡਾਂਗੇ ਆ ਦਿਖਾ ਦਿਓ ਡੰਗਰ ਇਹ ਕਿਵੇਂ ਅੰਕਲ ਜੀ ਮੱਝਾਂ ਇਹਨਾਂ ਦੇ ਵਿੱਚ ਕਿਹੜੀਆਂ ਗੱਭਣੇ ਸਾਂ ਤੋਂ ਇਹ ਸਭ ਇਹ ਆ ਵੀ ਗੱਭਣੇ ਇਸੇ ਮਾਲੀ ਤੋਂ ਹੀ ਠੀਕ ਹੈ ਜੀ ਉਹ ਛੋਟੀ ਵੀ ਪਰਲੀ ਜਿਹੜੀ ਠੀਕ ਹੈ ਜੀ ਤੇ ਅੰਕਲ ਜੀ ਇਹ ਇਹਨਾਂ ਮੱਝਾਂ ਥੱਲੇ ਕਿੰਨਾ ਕੁ ਦੁੱਧ ਆਈ ਇਹ ਥੱਲੇ ਇਹ ਮੱਝ ਦੇ ਨਾ ਥੋੜੀ ਜੀ ਪ੍ਰੋਬਲਮ ਆ ਗਈ ਸੀ ਥਣ ਦੇ ਵਿੱਚ ਅੱਛਾ ਜੀ ਤੇ ਇਹਦੇ ਥੱਲੇ ਅਜੇ ਵੀ 11 ਲੀਟਰ ਦੁੱਧ ਹੈਗਾ ਹੈ ਠੀਕ ਹੈ ਜੀ ਇਹ ਆ ਝੋਟੀਆਂ ਜਿਹੜੀਆਂ ਜਿਹੜੀਆਂ ਪੁੱਤ ਤੋਂ ਬਾਹਰ ਜੀ ਸੱਟ ਫੇਰਨ ਲੱਗ ਜੇ ਤੇ ਅੰਕਲ ਜੀ ਇਹ ਜਿਹੜੀਆਂ ਝੋਟੀਆਂ ਇਹ ਵੀ ਇਸੇ ਸਾਂ ਦੀਆਂ ਆ ਝੋਟੀ ਇਸ ਸਾਂ ਦੀ ਅੱਛਾ ਇਹ ਵੀ ਇਸੇ ਸਾਂ ਦੀ ਹੈ ਉਹ ਨਹੀਂ ਜੀ ਵੱਡੀ ਨਹੀਂ ਠੀਕ ਹੈ ਉਹ ਕਿਹੜੇ ਸਾਂ ਦੀ ਹੈ ਜੀ ਉਹ ਇੱਥੋਂ ਪਿੰਡ ਚੋਂ ਸੀ ਜੀ ਠੀਕ ਮਾਲੀ ਤੋਂ ਜੀ ਠੀਕ ਹੈ ਜੀ ਉਹ ਨੀਲੀ ਦਾ ਸੀਗਾ ਜਾਂ ਕਿਵੇਂ ਨਹੀਂ ਉਹ ਨੀਲੀ ਦਾ ਨਹੀਂ ਸੀ ਮੱਝ ਨੀਲੀ ਸੀ ਕੁਛ ਪੈਂਦੀ ਸੀ ਨੀਲੀ ਪਿਓਰ ਨਹੀਂ ਸੀ ਅੱਛਾ ਜੀ ਵੀ ਮਿਕਸ ਸੀਗੀ ਗ੍ਰੇਡਰ ਸੀਗੀ ਹਾਂਜੀ ਠੀਕ ਹੈ ਜੀ ਅੰਕਲ ਜੀ ਬਹੁਤ ਵਧੀਆ ਲੱਗਿਆ ਤੁਹਾਨੂੰ ਮਿਲ ਕੇ ਤੇ ਬਹੁਤ ਤੁਹਾਡਾ ਧੰਨਵਾਦ ਜਿਹੜਾ ਤੁਸੀਂ ਆਪਾਂ ਨੂੰ ਇੰਨਾ ਪਿਆਰ ਦਿੱਤਾ ਧੰਨਵਾਦ ਤਾਂ ਜੀ ਤੁਹਾਡਾ ਤੁਸੀਂ ਜਿਹੜਾ ਸਾਡੇ ਫਾਰਮ ਤੇ ਆਏ ਜੀ ਦੇ ਟਾਈਮ ਤੇ ਆਪਾਂ ਗਾਂ ਲੈ ਕੇ ਚੱਲਾਂਗੇ ਚੰਗੀ ਨਸਲ ਜਿਹੜੀ ਚੰਗੇ ਜਿੰਗਾਂ ਰਿਕਾਰਡ ਦੇ ਝੋਟੇ ਪੈਦਾ ਹੋਣ ਅਤੇ ਜਿੰਗਾਂ ਝੋਟੀਆਂ ਵੀ ਚੰਗੀਆਂ ਹੋਣ ਜਿਹੜਾ ਸੀਮਨ ਆ ਉਹ ਓਰੀਜਨਲ ਮਿਲੇ ਨਹੀਂ ਕਿ ਝੋਟਾ ਘਰੇ ਕਿਹੜਾ ਰੱਖਿਆ ਤੇ ਸੀਮਨ ਦੂਜਾ ਦਿੱਤੀ ਜਾਂਦੇ ਲੋਕ ਡੋਜ਼ ਘੱਟ ਪੈਦਾ ਕਰ ਲਓ ਮਹਿੰਗੀ ਦੇ ਦਿਓ ਪਰ ਉਹਦੇ ਵਿੱਚ ਨਾ ਜਿਹੜਾ ਨੁਕਸਾਨ ਨਾ ਹੋਵੇ ਕਿਸੇ ਦਾ ਜੀ ਹਾਂਜੀ ਅਤੇ ਧੰਨਵਾਦ ਜੀ ਅਤੇ ਆਪਾਂ ਛੱਪੜ ਦੇ ਵਿੱਚ ਇਹਨਾਂ ਨੂੰ ਛੱਡ ਕੇ ਅਤੇ ਫਿਰ ਵਿਖਾ ਦਿੰਦੇ ਡੰਗਰ ਸਾਰੇ ਹੁਣ ਜਿਹੜਾ ਮਾਲ ਆ ਤੁਹਾਨੂੰ ਛੱਪੜ 'ਚ ਦਿਖਾ ਦਿੰਦੇ ਹਾਂ ਬਾਈ ਹੋਰਾਂ ਨੇ ਵੀ ਕੰਮ ਸਾਰਾ ਸ਼ੌਂਕ ਨਾਲ ਹੀ ਕੀਤਾ ਅਤੇ ਜਾਨਵਰ ਜਿਹੜੇ ਤੁਹਾਨੂੰ ਛੱਪੜ 'ਚ ਖੋਲ੍ਹ ਕੇ ਦਿਖਾ ਦਿੰਦੇ ਇੱਕ ਨਾ ਦੋਸਤੋ ਆ ਛੋਟਾ ਜਿਹੜਾ ਛੱਪੜ ਬਣਾਇਆ ਬਹੁਤ ਵਧੀਆ ਬਣਾਇਆ ਜਾਨਵਰ ਸਾਰੇ ਜਿਹੜੇ ਇਹਦੇ ਵਿੱਚ ਆ ਜਾਂਦੇ ਪੁੱਛ ਲੈਂਦੇ ਨਾਲੇ ਇਹਦੀ ਲੰਬਾਈ ਚੜਾਈ ਕਿੰਨੀ ਆ ਇਹ ਵੀ ਪੁੱਛ ਲੈਂਦੇ ਆਪਾਂ ਅਤੇ ਇੱਕ ਬਹੁਤ ਵਧੀਆ ਜਗਾੜ ਲੱਗਿਆ ਮੈਨੂੰ ਛੋਟਾ ਜਿਹਾ ਜਿਵੇਂ ਬਣਾਇਆ ਨਾ ਛੱਪੜ ਦੀ ਛੱਪੜ ਬਹੁਤ ਜ਼ਰੂਰੀ ਆ ਅਤੇ ਪਸ਼ੂ ਅੰਦਰ ਆਉਣਗੇ ਐਂਟਰੀ ਦਿਖਾ ਦਿੰਦੇ ਤੁਹਾਨੂੰ ਅਤੇ ਵਿੱਚੋਂ ਹੀ ਸੈਟਿੰਗ ਕਰਕੇ ਬਣਾਇਆ ਮਾਲ ਜਿਹੜਾ ਛੱਪੜ ਦੇ ਵਿੱਚ ਐਂਟਰੀ ਕਰ ਚੱਲਿਆ ਸਾਰਾ ਇਹ ਸਾਰੇ ਆ ਜਾਂਦੇ ਪੂਰੇ ਅੰਕਲ ਜੀ ਇਹ ਕਿੰਨੇ ਬਾਏ ਕਿੰਨੇ ਦਾ ਆ ਜਾਓ ਮਾੜਾ ਜਿਹਾ ਉੱਚੀ ਬੋਲ ਇੱਧਰ ਆ ਜਾਓ ਇੱਧਰਲੀ ਸਾਈਡ ਜਿਹੜਾ ਛੱਪੜਾ ਦੋਸਤੋ ਤੇ ਤੁਹਾਨੂੰ ਪਤਾ ਕੰਮ ਹੌਲੀ ਹੌਲੀ ਜਿਹੜਾ ਆਹ ਕੰਮ ਬਹੁਤ ਵਧੀਆ ਚੀਜ਼ ਆ ਇਹਦੇ ਨਾਲ ਤਾਂ ਫਾਇਦਾ ਇਹ ਆ ਵੀ ਇੱਕ ਤਾਂ ਲੇਬਰ ਦੀ ਸਮੱਸਿਆ ਦਿੱਕਤ ਕੋਈ ਨਹੀਂ ਇੱਕ ਗਰਮੀ ਦੇ ਵਿੱਚ ਜਿਵੇਂ ਹੁਣ ਪਸ਼ੂ ਇੱਕ ਮੱਖੀ ਮੱਛਰ ਤੋਂ ਬਚ ਜਾਂਦੇ ਗਰਮੀ ਦੇ ਵਿੱਚ ਆਪਾਂ ਬੰਨਦੇ ਹਾਂ ਅਤੇ ਮੱਖੀ ਮੱਛਰ ਤੋਂ ਇਹਨਾਂ ਦਾ ਬਚਾਅ ਹੋ ਜਾਂਦਾ ਅਤੇ ਬਾਕੀ ਤੁਸੀਂ ਦੱਸ ਦਿਓ ਕਿੱਦਾਂ ਲੱਗੇ ਜਾਨਵਰ ਸੋਹਣਾ ਅੱਖ ਦੇਖੋ ਸਾਣ ਦੀ ਕਿੱਡੀ ਚੰਗੀ ਆ ਗੁਲਾਬੀ ਭਾਅ ਦੇ ਵਿੱਚ ਅੱਖ ਨੀਲੀ ਆ ਪੂਰੀ ਆਉਣ ਵਾਲੇ ਟਾਈਮ ਦੇ ਵਿੱਚ ਰਿੰਗ ਦੇ ਵਿੱਚ ਬਚਾ ਦੇਣਾ ਇਹਨੂੰ ਆਪਾਂ ਸਾਹ ਨੂੰ ਕੰਪੀਟੀਸ਼ਨ ਭਲਾ ਮੈਨੂੰ ਆਪ ਨੂੰ ਨਾ ਲਿਜਾਣਾ ਪਵੇ ਕੰਪੀਟੀਸ਼ਨ ਲੜਾਉਣਾ ਹੀ ਲੜਾਉਣਾ ਇਸ ਸਾਨੂੰ ਕਿਉਂਕਿ ਮੈਨੂੰ ਚੰਗਾ ਲੱਗਿਆ ਗਾਂ ਪਰਮਾਤਮਾ ਨੂੰ ਪਤਾ ਜਾਂ ਜਿਹੜੇ ਉੱਥੇ ਜੱਜ ਸਾਹਿਬਾਨ ਹੋਣਗੇ ਉਹਨਾਂ ਨੂੰ ਪਤਾ ਵੀ ਕਿੱਥੋਂ ਕੁ ਤੱਕ ਪਹੁੰਚੂਗਾ ਪਰ ਰਿੰਗ 'ਚ ਮਿਲੂਗਾ ਮਿਲੂਗਾ ਐਤਕੀ ਤੁਹਾਨੂੰ ਇਹ ਰਿੰਗ ਦੇ ਵਿੱਚ ਇਹ ਝੋਟਾ ਆਪਣੇ ਜਿਹੜਾ ਬਿੱਲੂ ਆ ਉਹਦੇ ਨਾਲ ਦੋਵਾਂ ਦਾ ਤੰਬੂ ਇਕੱਠਾ ਲੱਗਾ ਹੋਊਗਾ ਵਾਹਿਗੁਰੂ ਜੀ ਕਾ ਖਾਲਸਾ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਅਤੇ ਧੰਨਵਾਦ ਸਾਰੇ ਭਰਾ ਇਹ ਵੀਡੀਓ ਨੂੰ ਪਿਆਰ ਕਰਦੇ ਰਹੋ ਅਤੇ ਐਂ ਹੀ ਆਪਾਂ ਮੇਰਾ ਸਾਥ ਦਿਓ ਅਤੇ ਤਾਂ ਜੋ ਮੈਂ ਤੁਹਾਨੂੰ ਚੰਗੇ ਪਸ਼ੂ ਲੱਭ ਕੇ ਦਿਖਾ ਸਕਾਂ।